اللهم كن لوليك الحجة ابن الحسن عسكري عليه الصلاة والسلام صلواتك عليه وعلى آبائه في هذه الساعة وفي كل ساعة وليا وحافظا وقائدا وناصرا ودليلا وعينا حتى تسكنه أرزك توان وتمتعه فيها طويل. اللهم صل على محمد وآل محمد وعجل فرجهم مسائل مخرجهم بلن صلوات. اللهم صل على محمد وآل محمد. نعرہ تکبیر اللہ اکبر. چودہ دے خالق دا نام ہے، سب بولو نعرہ تکبیر اللہ اکبر. نعرہ رسالت یا رسول اللہ. نعرہ رسالت یا رسول اللہ. نعرہ حیدری یا علی مشکل خوشحالی یا علی علیہ الصلوۃ والسلام درکنی فی سبیل اللہ بلند صلوات چودہ دی عظمت. اللہ محمد والی محمد. دعا ہے مالک کونو مکان تھوڑا اس دربار عالی چل کے آیا، بانیان میرے واجب الاحترام بزرگاں بھائیاں دے پر خلوص صفے ادا وچ آیا، تمام ذاکرین دی بڑائی میں ناچیز دی حاضری، چودہ دی عزت صدقہ مالک اپنی خصوصی بارگاہ وچ قبول فرمائے. جتنے جنوں مرد جتنے قدم چل کے سخی امام حسین علیہ السلام دے سونے پتراں دے ذکر شامل ہوئے، سخی امام حسین علیہ السلام دے پتراں دی عزت دا صدقہ مالک تہاڈا ہر قدم عبادت شمار، خزانہ غیب وچوں ہر مومن دی مولا مدد فرما. بہت بڑی دعا ہے، اتنے تک کوئی علی ولی اللہ پڑھن والا دنیا نہ چھوڑے جب تک وہ چودہ دا زوار نہ بنے. جس ماتمی بھائی دے سال ثواب واسطے بادشاہ حسین دے ذکر دا اہتمام کیتا گیا ہے، بادشاہ حسین دے سونے پتر دی نالین دا صدقہ مالک اس دے درجات بلند فرما. مالک کون مکان اس دی قبر تے اپنی خصوصی رحمت دے نزول فرما. دعا دے وارث حجت قائم ہادی برحق بقیت اللہ خون حسین دا اصلی وارث شہنشاہ دی مالک جلدی زیارت نصیب فرما. تمام دعاواں دی قبولیت واسطے ہادی دی آمد واسطے واجب سمجھ کے ایک اونچی صلوات. علی بغیر کسی پہ کرم نہیں ہوتا، توجہ ہے، نوکری شروع کیے بھائی نیاز دا حکم، وہ حکم دی تعمیل ہو گئی، جناب دے چہرے دیاں زیارتاں ہو گئی، بادشاہاں دے ذکر ساڈا حصہ ہو گیا، ذاکری نہیں منواونی صرف دعا لونی. علی بغیر کسی پہ کرم نہیں ہوتا، علی بغیر کسی پہ لفظ بہت بڑی کہ کچھ بندیاں دی سمجھ وچ نہیں آیا، ایک سطر پڑھ کے سمجھاویے ود سطر مکمل لطف. سرور کائنات نے معراج دی رات نبیاں نو جماعت کرائی، جڑے ویلے نماز ختم ہوئی تے تواڈے ساڈے نبی نے سوال کیتا نبیاں تے نبوت کداں ملی ہے، نبی کیویں بنے ہو، انہاں آکھیا جداں علی دی گواہی دتی. علی بغیر کسی پہ کرم نہیں ہوتا، بھاویں کوئی نبی ہوئے بھاویں ولی ہو، علی بغیر کسی پہ کائنات ایک پاسے میری آخری صدر لالا منظور ایک پاسے، علی بغیر کسی پہ کرم نہیں ہوتا، کرم نہ ہو تو کوئی محترم نہیں ہوتا، خدا جانے تیری عبادت کیسے ہوتی ہے، علی بغیر تو کعبہ حرم نہیں ہوتا. جن سمجھ آئیے بولے ہے دری ہاتھ مولا علی دی زری نال مس، مالک انہاں ہتھاں نوں کسے کمینے دا محتاج نہ کرے. ڈیر سارے لوگ ہیں جنہاں دے ہاتھ بلند ہوئے خیرات واسطے، انہاں نوں مل گئی ہے، تھوڑے جے بندے جنہاں نہ ہاتھ کھولن نہ چاہے نہ انہاں نوں کچھ مل، کیونکہ گھروں چھوڑ کے بندہ آندا تے منگن ہے، منگن دا ایک طریقہ ہے، ہاتھ چاونا پمنا زبان ہلاونی پمنی. چلو میں تہاڈی عبادت دے اضافے واسطے دو سطراں ہور پڑھ دینا تاکہ سارے خیرات لے کے جاؤں.
ਦਿਖਾਵੇ ਤੇ ਵੁਜ਼ੂ ਕਰਕੇ ਨਾ ਭੱਜ ਭੱਜ ਵੜ ਮਸੀਤਾਂ ਨੂੰ, ਦਿਖਾਵੇ ਦੇ ਵੁਜ਼ੂ ਕਰਕੇ ਨਾ ਭੱਜ ਭੱਜ ਵੜ ਮਸੀਤਾਂ ਨੂੰ, ਦਿਖਾਵੇ ਦੇ ਵੁਜ਼ੂ ਕਰ ਕਿਤਰੇਰ ਮਹਿਦਰ ਵੇਖ ਉਹਦਾ ਕੰਮ ਉਹ ਕਰਦਾ ਵਜ, ਦਿਖਾਵੇ ਦੇ ਵੁਜ਼ੂ ਕਰਕੇ ਨਾ ਭੱਜ ਭੱਜ ਵੜ ਮਸੀਤਾਂ ਨੂੰ, ਪਹਿਲੇ ਮਨ ਨੂੰ ਤਾਂ ਧੋ ਲੈ ਆ ਜੋ ਫਲ ਲੱਗਦੇ ਨੀ ਨੀਤਾਂ ਨੂੰ, ਕਹਿੰਦਾ ਜ਼ੇਨ ਹਾਜ਼ਰ ਆਈ ਹੈਦਰੀ, ਬੋਲਣਾ ਤਾਂ ਉਹਨਾਂ ਹੀ ਆਉਂਦਾ ਨਾ ਜਿਹਨਾਂ ਦਾ ਜ਼ੇਨ ਹਾਜ਼ਰ ਹੁੰਦਾ, ਦਿਖਾਵੇ ਦੇ ਵੁਜ਼ੂ ਕਰਕੇ ਨਾ ਭੱਜ ਭੱਜ ਵੜ ਮਸੀਤਾਂ ਨੂੰ, ਪਹਿਲੇ ਮਨ ਨੂੰ ਤਾਂ ਧੋ ਲੈ ਆ ਜੋ ਫਲ ਲੱਗਦੇ ਨੀ ਨੀਤਾਂ, ਓਏ ਘੋੜੇ ਮੂੰਹ ਵਾਲਿਆ ਕਰੇ ਸ਼ਿਕਵੇ ਅਲੀ ਦੇ ਤੂੰ, ਖੁਦਾ ਦੇ ਘਰ ਦੇ ਵਿੱਚ ਬਹਿ ਕੇ ਇੱਥੋਂ ਸੁਣਨੀ ਜਵੈਂਦੇ ਹਨ ਕੋਈ ਸਿੰਘ ਆਉਂਦੇ ਨੇ ਪਲੀਤਾਂ ਨੂੰ, ਗਾਜ਼ੀ ਰੰਗ ਲਾਵੇ ਹੱਥ ਰਸੂਲ ਦੇ ਪੁੱਤਰਾਂ ਦੀਆਂ ਜ਼ਰੀਆਂ ਨਾਲ ਮਸ ਮਾਲਿਕ ਇਹਨਾਂ ਹੱਥਾਂ ਨੂੰ ਕਿਸੇ ਕਮੀਨੇ ਦਾ ਮੁਹਤਾਜ ਨਾ, ਮੌਲਵੀ ਨਾ ਲੁਕਾ ਜ਼ਿੰਦਗੀ ਦਰਾਜ਼ ਹੋਵੇ। ਮੇਰਾ ਤੁਹਾਡੀ ਇਸ ਸਰਜ਼ਮੀਨ 'ਤੇ ਹਾਜ਼ਰੀ ਦਾ ਪਹਿਲਾ ਚਾਂਸ ਹੈ, ਹਾਂ ਮਜਲਿਸ ਪੜ੍ਹਨ ਦਾ ਪਹਿਲਾ ਚਾਂਸ ਹੈ। ਮੌਲਵੀ ਨਾ ਲੁਕਾ, ਮੌਲਵੀ ਨਾ ਲੁਕਾ, ਮੌਲਵੀ ਨਾ ਲੁਕਾ, ਮੌਲਵੀ ਨਾ ਲੁਕਾ, ਭਾਵੇਂ ਉਹ ਦੰਦੀ ਸਰਗਾਣੇ ਦਾ ਹੋਵੇ, ਭਾਵੇਂ ਅਹਿਮਦ ਪੁਰ ਦਾ ਹੋਵੇ, ਭਾਵੇਂ ਜੰਗ ਦਾ ਹੋਵੇ, ਭਾਵੇਂ ਕਬੀਰ ਵਾਲੇ ਦਾ ਹੋਵੇ, ਭਾਵੇਂ ਮੁਲਤਾਨ ਦਾ ਹੋਵੇ, ਜਿੱਥੋਂ ਦਾ ਮੌਲਵੀ ਹੋਵੇ, ਭਾਵੇਂ ਮੁਲਕ ਤੋਂ ਬਾਹਰ ਹੋਵੇ, ਹਰ ਮੌਲਵੀ ਨਾਲ ਗੱਲ ਕਹਿੰਦੇ ਨਾਲ ਗੱਲ ਹੈ ਮੌਲਵੀ ਨਾਲ, ਤੇ ਗੱਲ ਬੜੀ ਕੀਮਤੀ ਹੈ ਬਈ ਨਾ ਲੁਕਾ, ਕਿਉਂਕਿ ਹੁਣ ਲੁਕਾਵਣ ਵਾਲਾ ਦੌਰ ਰਿਹਾ ਹੀ ਨਹੀਂ, ਹੁਣ ਗੱਲ ਲੁਕਦੀ ਨਹੀਂ, ਇਹ ਮਜਲਿਸ ਹੋ ਰਹੀ ਹੈ, ਮਜਲਿਸ ਦੰਦੀ ਸਰਗਾਣਿਆਂ ਦੀ ਪਈ ਹੈ, ਪੂਰੀ ਦੁਨੀਆ ਵੇਖ ਰਹੀ ਹੈ, ਗੱਲ ਲੁਕ ਕਿੱਥੇ ਸਕਦੀ, ਹੁਣ ਤੂੰ ਹੀ ਖਲੋ ਰਹਾ ਹੈ, ਜਦੋਂ ਲੁਕਦੀ ਨਹੀਂ ਉਹ ਗੱਲ ਕਿਹੜੀ ਹੈ ਬਾਈ, ਜ਼ਿੰਦਗੀ ਦਰਾਜ਼ ਹੋਵੇ, ਰਾਜ਼ੀ ਰੰਗ ਲਾਵੇ, ਮੌਲਵੀ ਨਾ ਲੁਕਾ, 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 ਹਾਲ ਹਾਲ ਨਹੀਂ ਮੌਲਾ ਨੌਕਰੀ ਕਬੂਲ ਕਰੀ, ਮੌਲਵੀ ਨਾ ਲੁਕਾ, ਮੌਲਵੀ ਨਾ ਲੁਕਾ, ਮੌਲਵੀ ਨਾ ਲੁਕਾ, ਅੱਲਾ ਵਾਜਿਬ ਕਰ ਛੋੜੀ ਚੌਦਾਂ ਦੀ, ਅੱਲਾ ਵਾਜਿਬ ਕਰ ਛੋੜੀ, ਬੰਦਾ ਘਰ ਛੁੜਦਾ ਹੈ, ਕੀਮਤੀ ਟਾਈਮ ਹੈ ਅੱਜ ਕੱਲ੍ਹ ਬੰਦੇ ਕੋਲ, ਟਾਈਮ ਜਿਹੜਾ ਇਸ ਦੌਰ ਹੈ ਕੀਮਤੀ ਚੀਜ਼ ਹੈ, ਉਹ ਟਾਈਮ ਹੈ ਨਾ, ਟਾਈਮ ਦੀ ਕਦਰ ਕਰਨੀ ਚਾਹੀਦੀ, ਇਹ ਇੰਨੇ ਤਾਂ ਨਹੀਂ ਅਸਾਂ ਇਕੱਠੇ ਹੋਇਆ ਹੈ, ਲੰਗਰ ਪਕਾਇਆ ਹੈ, ਇਤਨੀ ਬਾਰਿਸ਼ ਆਈ ਹੈ, ਫਿਰ ਵੀ ਅਸਾਂ ਘਰ ਨਹੀਂ ਗਏ, ਹੈਂ ਜ਼ਿਕਰ ਹੋ ਰਿਹਾ ਹੈ, ਇਸਦਾ ਕੋਈ ਮਕਸਦ ਹੈ ਨਾ, ਘਰੋਂ ਜੋ ਆਇਆ ਹੈ, ਇੱਕ ਗੱਲ ਵੀ ਬੰਦਾ ਪਕਾ ਲਵੇ ਬਾਬਾ ਮਨਜ਼ੂਰ ਹੁਸੈਨ ਚਾ, ਤਾਂ ਆਉਣ ਦਾ ਮਕਸਦ ਪੂਰਾ ਹੈ,
ਗੱਲ ਹੈ ਮੌਲਵੀ ਨਾ ਲੁਕਾ, ਮੌਲਵੀ ਨਾ ਲੁਕਾ। ਅੱਲਾ ਵਾਜਿਬ ਕਰ ਛੋੜੀ ਹੈ 14 ਦੀ, ਅੱਲਾ ਕੀ ਕੀਤਾ ਹੈ ਵਾਜਿਬ, ਜਿਵੇਂ ਨਮਾਜ਼ ਵਾਜਿਬ ਹੈ ਇੰਨੇ 14 ਦੀ। ਅੱਛਾ ਵਾ ਤੇ ਨਮਾਜ਼ ਤੂੰ ਅਫਜ਼ਲ ਹੈ ਬਿਲਾ, ਨਮਾਜ਼ ਸਫ਼ਰ ਵਿੱਚ ਕਸਰ ਹੈ, ਨਮਾਜ਼ ਬੱਚੇ ਤੇ ਕੋਈ ਨਹੀਂ, ਨਮਾਜ਼ ਮਰੀਜ਼ ਤੇ ਮਾਫ ਹੈ, ਅਲੀ ਦੀ ਬਿਲਾ ਮਾਂ ਦੀ ਝੋਲੀ ਤੂੰ ਕਬਰ ਤਾਂ ਹੀ ਵਾਜਿਬ। ਜਿਸ ਹਾਲ ਵਿੱਚ ਵੀ ਬੰਦਾ ਹੈ, ਇੱਕ ਸਕਿੰਟ ਵੀ ਅਲੀ ਦੀ ਵਿਲਾ ਦੇ ਬਗੈਰ ਗੁਜ਼ਰੇ ਸੀ ਤਾਂ ਸਿੱਧਾ ਜਹਾਂ। ਅੱਲਾ ਵਾਜਿਬ ਕਰ ਛੋੜੀਏ 14 ਦੀ। ਅੱਛਾ ਅੱਲਾ ਕੌਣ ਹੈ ਤੇ ਇਹ ਕੌਣ ਹੈ, ਇਹੋ ਕੁਝ ਤਸ਼ਰੀ ਇਸ ਦੰਦੀ ਦੇ ਮਜਮੇ ਚ ਪਊਏ। ਓਹ ਨੂਰ ਜਲੀ ਲੁਕਾ, ਮੌਲਵੀ ਨਾ ਲੁਕਾ। ਅੱਲਾ ਵਾਜਿਬ ਕਰ ਛੋੜੀਏ 14 ਦੀ। ਅੱਲਾ ਆਪਣੇ ਨੂਰ ਚ 14 ਕੀਤੇ ਹਨ, ਅੱਲਾ ਆਪਣੇ ਨੂਰ, ਅੱਲਾ ਦੇ ਮੈਂ ਇਹਨਾਂ ਨੂੰ ਆਪਣੇ ਨੂਰ ਚੋਂ ਅਲ ਕੀਤਾ। ਲਾਲ ਮੌਲਵੀ ਆਦਾ ਹੈ ਇੰਜ ਜਿਵੇਂ ਅਸਾਂ ਹੈ ਘੋੜੇ ਮੂੰਹ ਵਾਲੇ, ਇੱਕ ਮੂੰਹ ਘੋੜਾ ਦੂਆ ਗੱਲ ਘੋੜੀ, ਹੈ ਦੋ ਗੱਲਾਂ ਇਸ ਦੌਰੇ 'ਚ ਤਾਂ ਨਹੀਂ ਪੁੱਛਦੀ, ਜਾਂ ਮੂੰਹ ਸੋਹਣਾ ਹੋਵੇ ਜਾਂ ਗੱਲ ਸੋਹਣੀ ਹੋਵੇ, ਤੇਰਾ ਮੂੰਹ ਹੀ ਘੋੜਾ ਹੈ ਤੇਰੀ ਗੱਲ ਹੀ ਘੋੜੀ ਹੈ। ਅੱਲਾ ਦਾ ਮੈਂ ਆਪਣੇ ਨੂਰ ਹੀ ਚੂੰ, ਤੂੰ ਆਨਾ ਇੰਜਨ ਜਿਵੇਂ ਅਸਾਂ, ਹਯਾ ਨੂੰ ਹੱਥ ਮਾਰ ਤੂੰ ਹੋ ਰੇ ਏ। ਲਾਲਾ ਉਹ ਕੌਣ ਹੈ ਤੇ ਇਹ 14 ਕੌਣ ਹੈ, ਮੈਂ ਐਡੀ ਵੱਡੀ ਸਤਰ ਚਾਚਾ ਪੜੂਆਂ, ਜੇ ਤੱਕ ਮੁਸੱਲੇ ਤੇ ਕਦਮ ਆਸੀ ਨੌਕਰ ਦੇ ਹੱਕ ਦੁਆ ਨਿਕਲਦੀ, ਬਾਉ ਹੱਥ ਛੋੜ ਤਸ਼ਰੀਹ ਨਹੀਂ ਕਰਦਾ, ਮੇਰੀ ਸਤਰ ਸੁਣਨੀ ਹੈ। ਲਮੀਆ ਲੈ ਦੇ ਲਮੀਆ ਲਾ ਕੇ ਬੋਲਣਾ ਤਾਂ ਉਹਨਾਂ ਹੀ ਇਹਨਾਂ ਜਨ ਸਮਝ ਆਉਣ, ਜਵਾਨੀ ਨਸੀਬ ਹੋਵੇ। ਮੌਲਾ ਇਮਾਮ ਹੁਸੈਨ ਦੇ ਪੁੱਤਰਾਂ ਦੀ ਜਵਾਨੀ ਨਸੀਬ, ਜਵਾਨੀ ਨਸੀਬ ਹੋਵੇ, ਪੁੱਤਰਾਂ ਦੀ ਜ਼ਿੰਦਗੀ ਹੋਵੇ, ਗਾਜ਼ੀ ਰੰਗ ਲਾਵੇ। ਲਾਲਾ ਨਹੀਂ ਮੌਲਾ ਤੁਹਾਡੀ ਨੌਕਰੀ ਕਬੂਲ ਫਰਮਾਵੇ। ਸਲਾਮ ਹੈ ਯਾਰ ਤੁਹਾਡੀ ਮਾਰਫਤ, ਸਲਾਮ ਹੈ ਤੁਹਾਡੀ ਅਕੀਦਤ ਨੂੰ, ਮੌਲਾ ਤੁਹਾਨੂੰ ਇਹ ਆਜ਼ਾਦਾਰੀ ਨਸੀਬ ਫਰਮਾਵੇ, ਤੁਹਾਡੀ ਮਾਰਫਤ ਕਾਇਮ ਉਦੇ ਮਰਾਵੇ, ਕਿਉਂਕਿ ਵਕਤ ਵਿੱਚ ਇਤਨੀ ਗੁੰਜਾਇਸ਼ ਵੀ ਨਹੀਂ, ਅਤੇ ਇਸ ਵਾਸਤੇ ਦਿਲ ਦਾ ਢੇਰ ਸਾਰਾ ਆਈ, ਕਿਉਂਕਿ ਲਾਲੇ ਪਹਿਲੀ ਦਫ਼ਾ ਮੁਹੱਬਤ ਨਾਲ ਯਾਦ ਕੀਤਾ। ਚਲੋ ਇੱਕ ਸ਼ੇਰ ਇਹ ਪੜ੍ਹਦੇ ਨੇ, ਇੱਕ ਸਤਰ ਬਜ਼ੁਰਗਾਂ ਦੀ ਦੋ ਵੈਣ ਕਰ ਲਏ ਜਾਣੇ ਯਾਦ, ਵੱਤ ਬਾਦਸ਼ਾਹਾਂ ਮੌਕਾ ਬਣਾਇਆ ਢੇਰ ਸਾਰਾ ਪੜ੍ਹ। ਉਹ ਬੇਹਯਾ ਹੈ, ਦੋ ਤਰ੍ਹਾਂ ਨਿਸ਼ਾਨੀਆਂ ਅੱਗੇ ਬੇਹਯਾ ਤੁਹਾਡੀ ਆਧੀ ਜੀ ਖਲਰ ਹੈ, ਆਪ ਨਾ ਹੀ ਲੱਗਦਾ ਜਦੋਂ ਦੀਆਂ ਮੈਂ ਨਿਸ਼ਾਨੀਆਂ ਦੱਸੀਆਂ, ਹੁਣ ਕਬੀਰ ਵਾਲੇ ਵਧੋ ਵੇ ਬੰਦਿਆਂ ਨੂੰ ਕਿੱਥੋਂ ਪੱਥਰ ਲੱਗ ਹੋਏ। ਨਿਸ਼ਾਨੀਆਂ ਐਸੀਆਂ ਦੱਸੇ ਸਾਂ ਚਾਚਾ, ਜਿੱਥੇ ਖਲੋ ਸੀ ਜਿੱਦਾਂ ਹੀ ਵਾਢੋ ਸੀ ਪਤਾ ਲੱਗ ਹੋਏ ਸੀ। ਓ ਬੇ ਹਯਾ ਹੈ, ਓ ਬੇ ਹਯਾ ਹੈ, ਹਯਾ ਹੈ, ਹੇ ਹੇ ਓ ਬੇ
ਆਖਿਆ ਅੱਗੇ ਤਾਂ ਬੜੇ ਉੱਠੀ ਦੇ ਨਾਰੇ ਮਰੇ ਦਾ ਉਹ ਇੱਥੇ ਆਵੇ ਨਾ ਉਹ ਬੇਹਯਾ ਐ ਸੋਹਣਾ ਲੱਗ ਸਿਆ ਇੱਥੇ ਬਾ ਲਾਲੇ ਦੀ ਵਾਰੀ ਆਪ ਨਾਰੇ ਮਰੇ ਦਾ ਰਹੀ ਮੇਰੀ ਵਾਰੀ ਬੰਦੇ ਉਠਾਊ ਹੈ ਪਹਿਲੀ ਨਿਸ਼ਾਨੀ ਪਿਆ ਦੱਸਣਾ ਚਾਚਾ ਦੁਆ ਕਰੇ ਪਹਿਲੀ ਨਿਸ਼ਾਨੀ ਮੈਂ ਤਨ ਤੇ ਫਤਿਹ ਕਟਾਵੇ ਹੈਦਰ ਦਾ ਸ਼ਾਨ ਕਟਾਵੇ ਹੈਦਰ ਦਾ ਸ਼ਾਨ ਕਟਾਵੇ ਮਾਤਮ ਤੇ ਫਤਵੇ ਲਾਵੇ ਜਿਹੜਾ ਹੱਕ ਜ਼ਹਰਾ ਦਾ ਖਾਵੇ ਉਹ ਬੇ ਰੰਗ ਲਾਵੇ ਨੀਓ ਹੈਦਰੀ ਓ ਬੇਹਯਾ ਹੈ ਅਗਲੀ ਗੱਲ ਸੁਣਨੀ ਹੈ ਬੇਹਯਾ ਕੌਣ ਹੈ ਓ ਬੇਹਯਾ ਹੈ ਉਸ ਬਸ਼ਰ ਤੇ ਲਾਨਤ ਲੱਗੇ ਇਸ ਗੱਲ ਦਾ ਸਾਨੂੰ ਪੱਕ ਹੈ ਜਨ ਪੀਰ ਅਲੀ ਤੇ ਸ਼ੱਕ ਹੈ ਓ ਬੇਹਯਾ ਅਕਬਰ ਦਾ ਕਾਤਲ ਦਰਬਾਰ ਦੇ ਵਿੱਚ ਤੇ ਖੜਾ ਦੇਂਦਾ ਜੰਗ ਦਾ ਹਾਲੇ ਹੱਸ ਕੇ ਆਦਾ ਮੈਂ ਯੂਸਫ ਲਾਇਆ ਹਾਏ ਵੋ ਸੈਦਾ ਦਾ ਜਿਹਦੀ ਉਮਰ ਅਠਾਰਾਂ ਸਾਲ ਇੱਕ ਮਾਤਮੀ ਭਾਈ ਦੇ ਸਾਲ ਸਮਾਪ ਦੀ ਮਜਲਿਸ ਜਿਹੜੇ ਬੰਦੇ ਅਲੀ ਦੀ ਜ਼ਖਮੀ ਦੀ ਨੂੰ ਉਸਦੇ ਬੱਚੜੇ ਦੀ ਮਕਾਨ ਦੇਵਣ ਆਇਓ ਤੁਹਾਡੀ ਅੱਖ ਜਾਣੇ ਤੇ ਅਲੀ ਦੀ ਧੀ ਜਾਣੇ ਮਾਤਮ ਸਵਾਬ ਹੈ ਭਲਾ ਹੋਵੇ ਭਾਈ ਸਦਕੇ ਅਕਬਰ ਦਾ ਕਾਤਲ ਦਰਬਾਰ ਦੇ ਵਿੱਚ ਤੇ ਖੜਾ ਦੇਂਦਾ ਜੰਗ ਦਾ ਹਾਲੇ ਹੱਸ ਕੇ ਆਦਾ ਮੈਂ ਯੂਸਫ ਲਾਇਆ ਹਾਏ ਵੋ ਸੈਦਾ ਦਾ ਜਿਹਦੀ ਉਮਰ ਅਠਾਰਾਂ ਸਾਲ ਇਸ ਅਗਲੀ ਗੱਲ ਕੀਤੀ ਹੈ ਜ਼ਮੀਨ ਹਲ ਗਈ ਹੈ ਭਾਈ ਜਾਨ ਜਾਣ ਪਈਆਂ ਅਲੀ ਦੀਆਂ ਜ਼ਖਮੀ ਦੀਆਂ ਮਿੱਟੀ ਤੇ ਜਿਹੜੇ ਮਾਤਮੀ ਬੈਠੇ ਹੋ ਹੁਸੈਨ ਦੇ ਸੋਹਣੇ ਬੱਚੜੇ ਦੇ ਵੈਸੀ ਪੁੱਤਰ ਦੇ ਪੁੱਤਰ ਦੇ ਨਾ ਯਾ ਹੁਸੈਨ ਯਾ ਹੁਸੈਨ ਜਵਾਨੀ ਨਸੀਬ ਹੋਈ ਬਾਈ ਜੀ ਮੈਂ ਨੌਕਰ ਅਲੀ ਦੀ ਜ਼ਖਮੀ ਦੀ ਤਰਵਾਇਨ ਕਬੂਲ ਜੀ ਮੈਂ ਨੌਕਰ ਇਹਨ ਬਣਦੀ ਹੈ ਕਰਬਲਾ ਬਿਸਮਿਲਾ ਬਿਸਮਿਲਾ ਮਾਤਮੇ ਹੁਸੈਨ ਦੇ ਬੱਚੇ ਚੋਰ ਖਿਆਲ
ਕਮੀਨਾ ਦਾ ਜਦਾਂ ਬੁੱਢੜਾ ਪਿਊਆ ਫਾਲ ਕੜਸੀ ਮਾਰਵਾਏ ਸੀ ਪੁੱਤਰ ਦੇ ਪੁੱਤਰ ਦੇ ਨਾ ਸਦਕੇ ਸਦਕੇ ਮੈਂ ਬਿਸਮਿਲਾ ਕਰਾਂ ਬਲਾਵੀ ਬਲਾਵੀ ਮੈਂ ਛੋੜ ਜਾਵਾਂ ਹੋ ਗਈ ਹੈ ਨੌਕਰੀ ਲੇਕਿਨ ਸਫ਼ਰ ਲੰਮਾ ਕੀਤਾ ਪਰਦੇ ਚਲੀ ਦੀਆਂ ਦੋ ਇੱਕ ਨੌ ਤੇ ਇੱਕ ਧੀ ਇਸੇ ਸੋਹਣੇ ਦੀ ਮੁਕਾਨ ਵਾਸਤੇ ਮੌਜੂਦ ਹਨ ਭਾਈ ਜਾਨ ਜਦਾਂ ਕੋਈ ਬੰਦਾ ਅਲੀ ਅਕਬਰ ਦੇ ਦੁੱਖ ਪੜੇ ਤੇ ਅਗੂ ਹਾਏ ਨਾ ਹੋਏ ਅਲੀ ਦੀ ਲਖਮੀ ਦੀ ਆਦੀਏ ਤੈਂ ਜੋ ਡਿੱਠਾ ਕੋਈ ਨਾ ਕਾਤਲ ਇਨਾਮ ਤੋਂ ਰੁਸਦੇ ਰਹਿਣ ਅਲੀ ਦੀਆਂ ਜ਼ਖਮੀ ਨੋਆਂ ਤੇ ਦੀਆਂ ਦੀਵਾਰ ਨਾਲ ਲੱਗ ਕੇ ਡਿੱਗਦੀਆਂ ਰਹੀਆਂ ਅਕਬਰ ਦਾ ਕਾਤਲ ਹਸੀਨ ਮੈਂ ਨਵੀਂ ਰੱਖੋ ਖੁਦਾ ਇਸ ਲਾਨਤ ਕਰੇ ਬੰਨੀ ਹੋਈ ਬਰਛੀ ਹੱਥ ਜਾ ਕੇ ਤਖ਼ਤ ਦੇ ਸਾਹਮਣੇ ਆ ਖੜੇ ਚਾਚਾ ਮੈਂ ਪੜਸਾਂ ਕਿਵੇਂ ਤੂੰ ਸੁਣਸਾਂ ਕਿਵੇਂ ਆਦੇ ਦੇ ਇਨਾਮ ਇਸ ਇਨਾਮ ਦਿੱਤਾ ਇਸ ਜ਼ਮੀਨ ਤੇ ਸੱਟਿਆ ਇਸ ਦੂਜੀ ਵਾਲੇ ਇਨਾਮ ਦਿੱਤਾ ਇਸ ਵੱਤ ਜ਼ਮੀਨ ਤੇ ਸੱਟਿਆ ਅਲੀ ਅਕਬਰ ਦੀ ਜ਼ਖਮੀ ਮਾਂ ਦਵਾਣਾ ਅਕਬਰ ਆ ਕਾਤਲ ਰੁਸਦਾ ਖੜਾਈ ਮਾਂ ਦੇਹਦੀ ਖੜੀ ਆਈ ਅਮੀਰ ਨਾ ਬਣੇ ਹਾਏ ਚੱਕਰੇ ਜੇ ਹਾਂਜ ਨਾ ਆਵੀ ਤਾਂ ਇਸਤਰੀ ਜੀ ਦਾ ਫੈਨਾਮ ਦਿੱਤਾ ਹੈ ਜ਼ਮੀਨ ਤੇ ਸੱਟਿਆ ਤਖ਼ਤ ਵਾਲੇ ਹਰਾਮੀ ਨੂੰ ਗੁੱਸਾ ਹੈ ਬਕਵਾਸ ਕਰਕੇ ਆਂਦਾ ਕੰਮ ਕਿਹੜਾ ਕੀਤਾ ਇਤਰਾ ਵਾਰੀ ਇਨਾਮ ਦਿੱਤਾ ਹੈ ਮਿੱਟੀ ਤੇ ਸੱਟਿਆ ਇਸ ਕੰਮ ਦੱਸਿਆ ਹੈ ਹੂਰਾਂ ਦੇ ਵਾਲ ਖੁੱਲ ਗਏ ਮਲਾਇਕਾ ਕੋਲ ਦਸਵੀਆਂ ਛੁੱਟੀਆਂ ਜ਼ਮੀਨ ਹੱਲਣ ਲੱਗ ਗਈ ਹੈ ਅੱਲਾ ਦਾ ਅਸਮਾਨ ਕੰਬਿਆ ਅਲੀ ਦੀਆਂ ਜ਼ਖਮੀ ਦੀਆਂ ਮਿੱਟੀ ਤੇ ਜੜ ਪਈਆਂ ਤੂੰ ਮੋਮਿਨ ਹੈ ਤੇਰੇ ਸੀਨੇ 'ਚ ਕੋਈ ਲੋਹੇ ਦਾ ਜ਼ਿਕਰ ਹੈ ਬਕਵਾਸ ਕਰਕੇ ਆਂਦਾ ਸ਼ਾਗਿਰਦ ਅੱਬਾਸ ਦਾ ਮੈਂ ਲਾਇਆ ਤੇ ਪੂਰਾ ਜ਼ੋਰ ਸ਼ਬਾਬ ਦਾ ਲਾ ਕੇ ਮੈਂ ਵਜ਼ਨ ਕੀਤਾ ਅਲੀ ਅਕਬਰ ਦਾ ਬਹੁਆ ਔਖਾ ਸਾਂਗ ਤੇ ਚਾ ਜਿਹੜੇ ਬੰਦੇ ਅਲੀ ਦੀ ਧੀ ਨੂੰ ਪਰਚਾਵਣ ਆਇਓ ਆਏ ਕਰੇ ਚਾ ਜੀ ਹੁਸੈਨ ਤੇਰੀਆਂ ਕੂਕਾਂ ਕਬੂਲ ਕਰੇ ਭਲਾ ਹੋਈ ਯਾ ਹੁਸੈਨ ਜਵਾਨੀ ਨਸੀਬ ਹੋਈ ਜੀ ਭਲਾ ਹੋਈ ਮੈਂ ਨੌਕਰ ਹਜ਼ਾਰ ਦਫਾ ਜੀ ਮੈਂ ਨੌਕਰ ਸ਼ਗਿਰਦ ਅੱਬਾਸ ਦਾ ਮੈਂ ਲਾਇਆ ਤੇ ਪੂਰਾ ਜ਼ੋਰ ਸ਼ਬਾਬ ਦਾ ਲਾ ਕੇ ਉਹ ਮੈਂ ਵਜ਼ਨ ਕੀਤਾ ਅਲੀ ਅਕਬਰ ਦਾ ਬਹੁਆ ਔਖਾ ਸਾਂਗ ਤੇ ਚਾ ਅਗਲੀ ਗੱਲ ਸੁਣ ਸੈ ਭਾਈ ਜਾਨ ਜਿਹੜੀ ਇਸ ਗੱਲ ਕੀਤੀ ਹੈ ਮੈਂ ਸਦਕੇ ਰਹਿਣਾ ਭਲਾ ਉਹ ਵੀ ਭਾਈ ਸ਼ਾਮ ਚਵਾ ਕੇ ਲੈਣਾ ਦਾ ਪੁੱਤਰ ਮਤੂਲ ਦਾ ਮਰ ਗਿਆ ਅਕਬਰ ਦੀ ਲਾਸ਼ ਤੇ